अज यार अफसोस है कि पप्पू जयंतीपुर के खासो खास मजीठिए के लंगोटीए यार SSP दफ्तर के बाहर धरनिया से बैठे। कैप्टन अमरिंदर सिंह चुप तो खामोश है क्योंकि भाई बादल के मजीठिए के संधि हुई हुई है। वो बयान सदा वेले जिहड़े कांग्रेस उल्ट हो जाता काम जिहड़ा बयान अज कांग्रेस वाले देंदे आ जदों सदा दे विच अकाली दल सी उदों सेम बयान सेम कांड के उत्ते अकाली दल वाले देंदे। असल दोषियों तक पहुँचने की बजाए तुसीं सिर्फ खानापूरी करके भी कैप्टन ने दो दिन का टाइम देता, दो दिनों दे विच जिहड़ा कोई ईमानदार बंदा फड़ के तुन दे उहनूं। पुलिस ने जायज़ नजायज करके सरकार के गल के जो सप्प पिया वह सप्प लाने का यतन करना। मैं सरकार को चेतावनी देना चाहता इस गल की कि तुसी व्यापारियों के उत्ते जाके गाज सुट्टो, तुसी चक के अपने गल का मरिया सप्प ला के व्यापारियों के गल पाउणा चाहो साडी चेतावनी है। अपने बंदयां नू अपने जिहड़े नशे के वड्डे किंग पिन हैगे उन्हां नू बचाउण वास्ते अकाली दल ध्यान डाइवर्ट करके व्यापारियों वाले पासे नू अपना मूँह करी बैठा। जहरीली शराब नू लैके लुधियाना तो पेंट दे कारोबारी राजीव जोशी नू गिरफ्तार किए जाने तो बाद सिमरजीत बैंस ने कारोबारी के हक च आवाज़ उठाई है। इस संबंधी बैंस ने कहा कि जिहड़े जहरीली शराब नाल मरण वाले 200 दे करीब लोगों की जान गई है उसकी खाना पूर्ति करने लई सरकार ने लुधियाना तो कारोबारी राजीव जोशी नू गिरफ्तार किया। वह बंदा पिछले 50 साल तो लाइसेंस लैके ईमानदारी नाल काम कर रहा सी। बैंस ने कहा कि अकाली कांग्रेसी रल के शराब का गोरख धंधा कर रहे हैं ते नाल ही बैंस ने इसकी CBI जांच की मांग की है। पहला नंबर तो यह हैगा कि जिहड़ा शराब के नाल तकरीबन 200 तो वध मौतां होईयां। मैं कल खुद तरन तारण अमृतसर पिंड मुछड़ 9-10 पिंडां दे विच जा के आए, वह मात्र लोग गरीब लोग जिहड़े शराब पीण कारण मौत के मूँह से चले गए, उन्हां दे घर के हालात रोना आउंदा उन्हां दे घर के हालात देख के। मैं थोनों एक गल ये दसनी चाहूँगा कि हुण 200 तो वध मौतां ते पुलिस ने खानापूरी करनी है, पुलिस ने जायज़ नजायज़ करके सरकार के गल के जिहड़ा सप्प पिया वह सप्प लाने का यतन करना। मैं इस राजीव जोशी जिहड़ा लुधियाने का व्यापारी आ, मैं पिछले 50 साल का रिकॉर्ड खंगालिया इस बंदे का, ईमानदारी दे नाल अपना काम करता, लाइसेंस होल्डर आ है। सिर्फ 3 ड्रम इन्हें थिनर दे दिते, किसी नूं 3 ड्रम थिनर दे कोलों लैके गया। तुसीं दुकानदार हो, मैं थोड़े को थिनर लै जावां, वो थिनर अगे शराब बनाने वाला कोई बंदा गैर समाजी अंसर लै जाए, ये नाल राजीव जोशी कोई बेईमान नहीं हो गया, अपराधी नहीं बन गया, वो एक चंगा व्यापारी आ। मैं सरकार को चेतावनी देना चाहता इस गल की भी तुसी व्यापारियों के उत्ते जाके गाज सुट्टो, वो व्यापारी जिहड़ा ईमानदारी नाल पिछले 50 साल तो अपने इस प्रोफेशन दे विच इस फील्ड दे विच ईमानदारी नाल काम कर रहा, सरकार नू गुड पे मास्टर हैगा, तुसीं चक के अपने गल दा मरिया सप ला के व्यापारियों के गल पाउणा चाहो साडी चेतावनी है कि असी जिहड़े चंगे ईमानदार व्यापारी आ साडी पार्टी उन्हां दा साथ देगी। रह गई गल कि उत्थे शराब आई कित्थों, मैं कल सारा दिन उत्थे ला के आया, उत्थे शराब दा सब तो वड्डा जिहड़ा व्यापारी हैगा वह हैगा पप्पू जयंतीपुर, जिहड़ा अकाली दल बादल का जिला परिषद का चेयरमैन रहा, मजीठिए का बड़ा खास लंगोटिया यार आ, जिहड़ा माझे दे अंदर शराब का किंग हैगा, एक नंबर की शराब बेचता वह, जिहड़े शराब के ठेके उहदे नाम के उत्ते हैगे, उहदी कंपनी के नाम के उत्ते, ते जिहड़ी शराब नाल इह मौत होई है 200 तो वध मौतां होईयां ने, उह शराब उस पप्पू जयंतीपुर की अगवाई दे विच विकदी आ। जिहड़े पिंड दे विच दारू दे हाते खुले हुए आ, कोई पटियां वाली बीबी दारू बेचती आ, कोई लाल दारू बेचता, कोई काला नाम दा दारू बेचता, वो पैग बना के छोटे छोटे पाउच पैक्ट जिहड़े ट्रांसपेरेंट कलर दे प्लास्टिक दे लिफाफे आ वो टेबल दे उत्ते सजाए हुए, 20 रुपये 25 रुपये दा एक पैग नाल पकौड़ियां रखियां ने, यह सारा कुछ पप्पू जयंतीपुर की अगवाई दे विच, मतलब कि एक नंबर के ठेकियां की कमाई भी जेब दे विच। जिहड़ा कोई रिक्शा चलाउण वाला गरीब आ, कोई दिहाड़ीदार गरीब आ, जिहड़ा ठेके की दारू अफोर्ड नहीं करता, महंगी है बोतल, उहदे वास्ते पप्पू जयंतीपुर ने सस्ती शराब का ठेका खोलिया पिंडों पिंड हाते बनाए हुए आ। पप्पू जयंतीपुर वाले पासे नूं जांदा कोई नहीं गा। अज यार अफसोस है कि पप्पू जयंतीपुर के खासो खास मजीठिए के लंगोटीए यार SSP दफ्तर के बाहर धरनिया से बैठे। कैप्टन अमरिंदर सिंह चुप तो खामोश है क्योंकि भाई
ਬਾਦਲ ਅਤੇ ਮਜੀਠੀਏ ਦੇ ਨਾਲ ਸੰਧੀ ਹੋਈ ਹੋਈ ਹੈ। ਸੋ ਇਸ ਸਾਰੇ ਕਾਂਡ ਦੀ ਤਹਿਕੀਕਾਤ CBI ਕਰੇ, ਇਸ ਸਾਰੇ ਕਾਂਡ ਦੀ ਜਾਂਚ ਪੜਤਾਲ ਕੋਈ ਨਿਰਪੱਖ ਏਜੰਸੀ ਕਰੇ, ਅਤੇ ਪੱਪੂ ਜਯੰਤੀ ਪਰ ਜਿਹੜਾ ਮਜੀਠੀਏ ਦਾ ਲੰਗੋਠੀਆ ਯਾਰ, ਇਹ ਸਾਰਾ ਨੈਕਸਸ ਉਹੀ ਚਲਾ ਰਿਹਾ। ਇਹ 200 ਤੋਂ ਵੱਧ ਜਿਹੜੀਆਂ ਮੌਤਾਂ ਹੋਈਆਂ ਨੇ, ਇਹਦੇ ਪਿੱਛੇ ਜਿਹੜਾ ਪੱਪੂ ਜਯੰਤੀਪੁਰ ਸ਼ਰਾਬ ਦਾ ਠੇਕੇਦਾਰ ਆ, ਇਹ ਸਾਰਾ ਨੈਕਸਸ ਉਹਦਾ ਕੰਮ ਕਰ ਰਿਹਾ। ਤੁਸੀਂ ਚੱਕੋ ਇੱਕ ਚੱਕ ਕੇ ਸ਼ਹਿਰ ਦੇ ਇਮਾਨਦਾਰ ਵਪਾਰੀ ਨੂੰ ਤੁੰਨ ਦਿਓ, ਉਹ ਆਸ਼ੂ ਦਾ ਰਿਸ਼ਤੇਦਾਰ ਹੋਣਾ ਕੋਈ ਗੁਨਾਹ ਹੈਗਾ? ਜਿੱਥੇ ਗਲਤ ਹੋਏਗਾ ਗਲਤ ਨੂੰ ਗਲਤ ਕਹਾਂਗੇ ਠੋਕ ਕੇ, ਪਰ ਜਿੱਥੇ ਸਹੀ ਨੂੰ ਗਲਤ ਕਹਿਣ ਦੀ ਗੱਲ ਆਏਗੀ, ਉੱਥੇ ਸਹੀ ਦਾ ਸਾਥ ਹਮੇਸ਼ਾ ਲੋਕ ਇਨਸਾਫ ਪਾਰਟੀ ਦਿੰਦੀ ਰਹੀ ਆ ਅਤੇ ਭਵਿੱਖ ਦੇ ਵਿੱਚ ਵੀ ਦਿੰਦੀ ਰਹੇਗੀ। ਸਰਕਾਰ ਦੇ ਆਪਣੇ ਹੀ ਮੰਤਰੀ CBI ਦੀ ਜਾਂਚ ਮੰਗ ਰਹੇ, ਤੁਹਾਨੂੰ ਕੀ ਲੱਗਦਾ ਪਾਰਟੀ ਕਿਸ ਪਾਸੇ ਕਰ? 2010 ਦੇ ਵਿੱਚ ਮੇਰੇ ਕੋਲ ਇੱਕ ਨਿਊਜ਼ ਹੈ, 2010 ਦੇ ਵਿੱਚ ਟਾਂਡਾ ਇਲਾਕੇ ਦੇ ਵਿੱਚ, ਟਾਂਡਾ ਬਾਦਲਾਂ ਦੀ ਗਵਰਨਮੈਂਟ ਵੇਲੇ, ਇਹੀ ਜ਼ਹਿਰੀਲੀ ਸ਼ਰਾਬ ਨਕਲੀ ਸ਼ਰਾਬ ਦੇ ਨਾਲ 65 ਬੰਦਿਆਂ ਦੀ ਮੌਤ ਹੋਈ, ਇੱਕ ਦਿਨ ਦੀ ਨਿਊਜ਼ ਹੈਗੀ ਆ 2010 ਦੇ ਵਿੱਚ। ਐਂਡ 65 ਬੰਦਿਆਂ ਦੀ ਮੌਤ ਜੋ ਅੱਜ ਕਾਂਗਰਸ ਦੇ ਲੋਕ ਬਿਆਨ ਦੇ ਰਹੇ ਆ, ਇਹੀ ਬਿਆਨ ਅਕਾਲੀ ਦਲ ਬਾਦਲ ਵਾਲੇ ਦਿੰਦੇ ਸੀ। ਮਤਲਬ ਕਿ ਸਥਿਤੀ ਬਦਲਣ ਦਾ ਯਤਨ ਨਹੀਂ, ਸਥਿਤੀਆਂ ਬਦਲਣ ਦੇ ਯਤਨ ਨਹੀਂ ਕਰਦੇ, ਸਿਰਫ ਅਤੇ ਸਿਰਫ ਜੋ ਬਿਆਨ ਅਪੋਜੀਸ਼ਨ ਵੇਲੇ ਕਾਂਗਰਸ ਦਿੰਦੀ ਆ, ਉਹ ਬਿਆਨ ਸਦਾ ਵੇਲੇ ਜਿਹੜੇ ਕਾਂਗਰਸ ਉਲਟ ਹੋ ਜਾਂਦਾ ਕੰਮ, ਜਿਹੜਾ ਬਿਆਨ ਅੱਜ ਕਾਂਗਰਸ ਵਾਲੇ ਦਿੰਦੇ ਆ ਜਦੋਂ ਸੱਤਾ ਦੇ ਵਿੱਚ ਅਕਾਲੀ ਦਲ ਸੀ, ਉਦੋਂ ਸੇਮ ਬਿਆਨ ਸੇਮ ਕਾਂਡ ਦੇ ਉੱਤੇ ਅਕਾਲੀ ਦਲ ਵਾਲੇ ਦਿੰਦੇ ਸੀ। ਸੋ ਇਹ ਜਿਹੜੀ ਜਾਂਚ ਪੜਤਾਲ ਦੀ ਗੱਲ ਹੈ, ਮੈਂ ਕਹੂੰਗਾ ਕਿ CBI ਦੀ ਜਾਂਚ ਹੋਵੇ, ਨਿਰਪੱਖ ਜਾਂਚ ਹੋਵੇ, ਜਿਹੜੇ ਲੋਕ ਅਸਲ ਦੋਸ਼ੀ ਹੈਗੇ ਆ। ਤੁਸੀਂ ਇੱਕ 3 ਡਰਮ ਥਿਨਰ ਦੇ ਵਿੱਚ ਨਾਲ ਸਾਊ ਵਪਾਰੀ, ਇਮਾਨਦਾਰ ਵਪਾਰੀ ਫੜ ਕੇ ਤੁੰਨਦੇ ਹੋ, ਸਰਕਾਰ ਦਾ ਮਰਿਆ ਸੱਪ ਜਿਹੜਾ 200 ਤੋਂ ਵੱਧ ਮੌਤਾਂ ਦਾ ਗਲ ਤੋਂ ਲਾਉਣ ਵਾਸਤੇ, ਮੈਂ ਪੁਲਿਸ ਅਫਸਰਾਂ ਨੂੰ ਵੀ ਇਸ ਗੱਲ ਦੀ ਚੇਤਾਵਨੀ ਦਊਂਗਾ ਵੀ ਕਿਸੇ ਨਾਲ ਨਾਇਨਸਾਫ਼ੀ ਨਾ ਕਰੋ। ਜਿਹੜਾ ਅਸਲ ਦੋਸ਼ੀ ਹੈਗਾ, ਅਸਲ ਦੋਸ਼ੀ ਦੇ ਗ੍ਰਹਿਵਾਨ ਤੱਕ ਹੱਥ ਪਾਉਣਾ ਪੁਲਿਸ ਦੀ ਡਿਊਟੀ ਆ, ਪੁਲਿਸ ਉਧਰਲੇ ਸਾਈਡ 'ਤੇ ਕੰਮ ਕਰੇ। ਮੈਂ ਸਾਹਿਬ, ਅਕਾਲੀ ਪਾਰਟੀਆਂ ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਉਹਨਾਂ ਦਾ ਕਹਿਣਾ ਕਿ ਜਿਹੜਾ ਇਹ ਭਾਰਤ ਭੂਸ਼ਣ ਆਸ਼ੂ ਆਪਣੇ ਜਿਹੜੇ ਹੈਗੇ ਨੇ ਮਾਲਕ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ, ਕਿਉਂਕਿ ਭਾਰਤ ਭੂਸ਼ਣ ਆਸ਼ੂ ਦਾ ਬਿਆਨ ਹੈ ਜੇ ਡਰਮ ਵੇਚ ਵੀ ਦਿੱਤੇ ਜੇ ਅਗਲਾ ਥਿਨਰ ਵੇਚਦਾ ਵੀ ਮਾੜੀ ਗੱਲ। ਮੈਂ ਕੋਈ ਕਿਸੇ ਦਾ ਸਾਥ ਨਹੀਂ ਦੇ ਰਿਹਾ, ਮੈਂ ਸੱਚਾਈ ਦਾ ਸਾਥ ਦੇ ਰਿਹਾ। ਮੈਂ ਪਹਿਲਾਂ ਕਹਿ ਕੇ ਹਟਿਆ ਕਿ ਜੇ ਭਾਰਤ ਭੂਸ਼ਣ ਆਸ਼ੂ ਦਾ ਕੋਈ ਰਿਸ਼ਤੇਦਾਰ ਬੇਈਮਾਨੀ ਕਰੂਗਾ ਤਾਂ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ, ਪਰ ਇੱਕ ਇਮਾਨਦਾਰ ਬੰਦਾ, ਕੀ ਭਾਰਤ ਭੂਸ਼ਣ ਆਸ਼ੂ ਦਾ ਰਿਸ਼ਤੇਦਾਰ ਹੋਣਾ ਕੋਈ ਗੁਨਾਹ ਹੋ ਗਿਆ? ਇੱਕ ਇਮਾਨਦਾਰ ਵਪਾਰੀ ਜਿਹੜਾ ਸਰਕਾਰ ਦਾ ਗੁੱਡ ਪੇ ਮਾਸਟਰ, ਪਿਛਲੇ  50 ਸਾਲ ਤੋਂ ਬੜਾ ਸਾਫ਼ ਸੁਥਰੇ ਤਰੀਕੇ ਦੇ ਨਾਲ ਆਪਣਾ ਵਪਾਰ ਚਲਾ ਰਿਹਾ, ਅਤੇ ਸਰਕਾਰ ਦੀ ਹੱਥ ਠੋਕਾ ਏਜੰਸੀ ਪੁਲਿਸ ਗਲੋ ਗਲਾਵਾਂ ਆਪਣੇ ਲਾਉਣ ਵਾਸਤੇ ਗੜ੍ਹ 'ਚੋਂ ਉਹ ਇੱਕ ਇਮਾਨਦਾਰ ਬੰਦੇ ਨੂੰ ਠੋਕ ਦੇਵੇ ਅਤੇ ਨਾਮ ਆਸ਼ੂ ਦਾ ਲਾ ਦੇਵੇ? ਸੋ ਇਹ ਗੱਲਾਂ ਕਦਾਚਿਤ ਵੀ ਪ੍ਰਵਾਨ ਨੇਗੀਆਂ। ਤੁਸੀਂ ਖੁਦ ਜਾ ਕੇ ਤਹਿਕੀਕਾਤ ਕਰ ਸਕਦੇ ਹੋ, ਮੇਰੀ ਰਿਪੋਰਟਰਸ ਨੂੰ ਵੀ ਬੇਨਤੀ ਆ, ਜਾ ਕੇ ਇਸ ਰਾਜੀਵ ਜੋਸ਼ੀ ਦਾ ਪਿਛਲੇ 50 ਸਾਲ ਦਾ ਰਿਕਾਰਡ ਚੈੱਕ ਕਰੋ, ਖੰਗਾਲੋ ਕਿ ਉਹਨੇ ਕਦੇ ਕੋਈ ਗੈਰ ਸਮਾਜੀ ਕੰਮ ਜਾਂ 2 ਨੰਬਰ ਦਾ ਧੰਦਾ ਕੀਤਾ ਉਸ ਬੰਦੇ ਨੇ? ਤੁਸੀਂ ਇੱਕ ਇਮਾਨਦਾਰ ਵਪਾਰੀ ਨੂੰ ਉਹਦੀ ਖਲੜੀ ਲਾ ਦਿਓ ਫੜ ਕੇ, ਸਿਰਫ ਅਤੇ ਸਿਰਫ ਆਪਣਾ ਅਸਲ ਗੁਨਾਹਗਾਰ ਲੋਕਾਂ ਨੂੰ ਬਚਾਉਣ ਦਾ ਮਨਸੂਬਾ। ਮੈਂ ਤਾਂ ਹੀ ਕਹਿੰਦਾ ਨਾ, ਪੱਪੂ ਜਯੰਤੀਪੁਰ ਕਿਹਦਾ ਬੰਦਾ? ਆਪਣੇ ਬੰਦਿਆਂ ਨੂੰ ਬਚਾਉਣ ਵਾਸਤੇ, ਆਪਣੇ ਬੰਦਿਆਂ ਨੂੰ, ਆਪਣੇ ਜਿਹੜੇ ਨਸ਼ੇ ਦੇ ਵੱਡੇ ਕਿੰਗ ਪਿੰਨ ਹੈਗੇ ਉਹਨਾਂ ਨੂੰ ਬਚਾਉਣ ਵਾਸਤੇ ਅਕਾਲੀ ਦਲ ਧਿਆਨ ਡਾਈਵਰਟ ਕਰਕੇ ਵਪਾਰੀਆਂ ਵਾਲੇ ਪਾਸੇ ਨੂੰ ਆਪਣਾ ਮੂੰਹ ਕਰੀ ਬੈਠਾ? ਮੈਂ ਜਿਹੜੀ ਗੱਲ ਕਹੀ ਆ, ਠੋਸ ਸਬੂਤ ਪਰੂਫਾਂ ਦੇ ਆਧਾਰ 'ਤੇ ਆ, ਪੱਪੂ ਜਯੰਤੀਪੁਰ ਸ਼ਰਾਬ ਦਾ ਠੇਕੇਦਾਰ, 1 ਨੰਬਰ ਦੇ ਮਾਝੇ ਦੇ ਵਿੱਚ ਉਹਦੇ ਠੇਕੇ ਚੱਲਦੇ ਆ, ਅਤੇ ਜਿਹੜੀ 2 ਨੰਬਰ ਦੀ ਦਾਰੂ ਆ, ਉਹ 2 ਨੰਬਰ ਦੀ ਦਾਰੂ ਵੇਚਣ ਦੀ ਸਰਪ੍ਰਸਤੀ ਮਾਲਕੀ ਵੀ ਪੱਪੂ ਜਯੰਤੀਪੁਰ ਦੇ ਕੋਲ ਆ। ਇਹ ਪੱਪੂ ਜਯੰਤੀਪੁਰ ਦੀ ਸਰਪ੍ਰਸਤੀ ਦੀ ਵਿਕ ਰਹੀ 2 ਨੰਬਰ ਦੀ ਜ਼ਹਿਰੀਲੀ ਸ਼ਰਾਬ ਕਾਰਨ 200 ਤੋਂ ਵੱਧ ਮੌਤਾਂ ਹੋਈਆਂ, ਪੁਲਿਸ ਇੱਧਰ ਨੂੰ ਕਿਉਂ ਨਹੀਂ ਐਕਸ਼ਨ ਕਰਦੀ? ਮੈਂ ਸਰ, ਕੈਪਟਨ ਅਮਰਿੰਦਰ ਸਿੰਘ ਨੇ ਵੀ ਕਹਿ ਦਿੱਤਾ ਵੀ ਚੇਤਾਵਨੀ ਦੇ ਦਿੱਤੀ ਪ੍ਰਸ਼ਾਸਨ ਨੂੰ ਵੀ, ਜੇ 2 ਦਿਨ ਦੇ ਵਿੱਚ ਵਿੱਚ ਇਹਦੀ ਕਾਰਵਾਈ ਕਰੋ, ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜੋ। ਤੁਹਾਨੂੰ ਵੀ ਲੱਗਦਾ ਇਹ ਬਿਆਨਬਾਜ਼ੀ ਰਹਿ ਜੂਗੀ ਜਾਂ ਕੁਛ ਹੋਏਗਾ? ਅਸਲ ਦੋਸ਼ੀਆਂ ਨੂੰ ਬਚਾਉਣ ਵਾਸਤੇ ਕੈਪਟਨ ਅਮਰਿੰਦਰ ਸਿੰਘ, ਜੋ ਬਾਦਲ ਐਂਡ ਕੈਪਟਨ ਰਾਏ ਕਰਦੇ ਆ, ਅੱਜ ਖੰਨੇ ਦੇ ਕੋਲ ਸ਼ਰਾਬ ਫੈਕਟਰੀ ਫੜੀ ਗਈ, ਸ਼ਰਾਬ ਫੈਕਟਰੀ ਦਾ ਮਾਲਕ ਕਾਂਗਰਸੀ ਆ, ਅਤੇ ਜਿਹੜਾ ਇਥਨੋਲ ਫੜਿਆ ਗਿਆ ਸਟੋਰ, ਉਹ ਅਕਾਲੀ ਦਲ ਦੇ ਲੀਡਰ ਦਾ। ਅਕਾਲੀ ਅਤੇ ਕਾਂਗਰਸੀ ਰਲ ਕੇ ਸ਼ਰਾਬ ਦਾ ਗੋਰਖ ਧੰਦੇ ਦੇ ਵਿੱਚ ਜੁੜੇ ਹੋਏ ਆ, ਐਂਡ ਉਸ ਫੈਕਟਰੀ ਦੇ ਵਿੱਚੋਂ ਜਿਹੜੀਆਂ ਸ਼ਰਾਬ ਦੀਆਂ ਖਾਲੀ ਬੋਤਲਾਂ ਫੜੀਆਂ ਗਈਆਂ, ਉੱਤੇ ਲੈਵਲ ਕਿਹਦਾ ਲੱਗਿਆ ਹੋਇਆ? ਰਾਣਾ ਗੁਰਜੀਤ ਦੀ ਸ਼ਰਾਬ ਦਾ ਬ੍ਰੈਂਡ, ਮਤਲਬ ਕਿ ਜਿਹੜੀ ਸ਼ਰਾਬ ਫੈਕਟਰੀ ਰਾਣਾ ਗੁਰਜੀਤ ਜੀ ਚਲਾਉਂਦੇ ਆ, ਉਹਨਾਂ ਦੇ ਸ਼ਰਾਬ ਫੈਕਟਰੀ ਦਾ ਬ੍ਰੈਂਡ ਦੀਆਂ ਖਾਲੀ ਬੋਤਲਾਂ ਜਾਲੀ ਸ਼ਰਾਬ ਬਣਾਉਣ ਵਾਲੀ ਫੈਕਟਰੀ ਖੰਨੇ ਦੇ ਵਿੱਚੋਂ ਫੜੀਆਂ ਗਈਆਂ। ਰਾਣਾ ਗੁਰਜੀਤ ਚੁੱਪ ਅਤੇ ਖਾਮੋਸ਼ ਹੈਗੇ ਆ, ਉਹਨਾਂ ਦੀ ਚੁੱਪੀ ਇਸ ਗੱਲ ਦੀ ਗਵਾਹੀ ਭਰਦੀ ਹੈ ਵੀ ਇਹ ਬਹੁਤ ਵੱਡਾ ਨੈਕਸਸ ਹੈਗਾ।
ਇਹ ਬਹੁਤ ਵੱਡਾ ਜਿਹੜੇ ਉੱਪਰਲੇ ਦਰਜੇ ਦੇ ਲੋਕ ਹੈ ਨੈਕਸਸ ਉਹ ਰਨ ਕਰ ਰਹੇ ਆ। ਤੁਸੀਂ ਚੱਕ ਕੇ ਕਿ 3 ਡਰੰਮ 600 ਲੀਟਰ 11,000 ਰੁਪਏ ਦਾ ਡਰੰਮ ਹੈ, ਸਾਰੀ ਤਹਿਕੀਕਾਤ ਕਰ ਲਈ, 33,000 ਰੁਪਈਆ ਉਸ ਬੰਦੇ ਨੇ ਲਿਆ, ਤੁਸੀਂ ਗਊ ਦੀ ਹੱਤਿਆ ਕਰਦੇ ਹੋ। ਅਸਲ ਦੋਸ਼ੀਆਂ ਤੱਕ ਪਹੁੰਚਣ ਦੀ ਬਜਾਏ ਤੁਸੀਂ ਸਿਰਫ ਖਾਨਾਪੂਰੀ ਕਰਕੇ ਵੀ ਕੈਪਟਨ ਨੇ 2 ਦਿਨ ਦਾ ਟਾਈਮ ਦੇ ਦਿੱਤਾ, 2 ਦਿਨਾਂ ਦੇ ਵਿੱਚ ਜਿਹੜਾ ਕੋਈ ਇਮਾਨਦਾਰ ਬੰਦਾ ਫੜ ਕੇ ਤੁੰਨ ਦਿਓ ਉਹਨੂੰ, ਖਾਨਾਪੂਰੀ ਕਰੋ ਅਤੇ ਕੈਪਟਨ ਨੂੰ ਰਿਪੋਰਟ ਦੇ ਦਿਓ। ਸੋ ਅਸੀਂ ਇਸ ਗੱਲ ਦੇ ਸਖ਼ਤ ਬਰਖਿਲਾਫ਼ ਹੈਗੇ ਹਾਂ। ਲੁਧਿਆਣਾ ਤੋਂ ਰਜਿੰਦਰ ਅਰੋੜਾ ਦੀ ਰਿਪੋਰਟ, ਗਲੋਬਲ ਪੰਜਾਬ ਟੀਵੀ। ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ, ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, ਰੋਕੂ ਅਤੇ ਐਮਾਜ਼ਾਨ ਫਾਇਰ ਟੀਵੀ ਤੇ ਜਾਂ ਐਪਲ ਟੀਵੀ ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।